मैं स्कूल बोलता हाँ, थोड़ा अपना स्कूल सरकारी सीनियर सेकेंडरी समार्ट स्कूल मुकंदपुर जिला शहीद भगत सिंह नगर। मैं थोड़ा विद्या का मंदिर हाँ, मैं थोड़े व्यक्तित्व का बहुमुखी विकास करता हाँ, मैं थोड़ा सदाचारक पद्धर उच्चा करके आदर्श नागरिक बनाता हाँ, मैं थोड़े जीवन का चानण मिनारा हाँ, मैं स्कूल बोलता हाँ, थोड़ा अपना स्कूल। जदों तुसी सवेर दे सुहावने वातावरण विच मेरी गोद विच आउंदे हो तां मेरी रूह तुर अंदर तक खिड़ जांदी है। सवेर दी सवा विच थोड़ी मिठी आवाज़ पूरी कायनात नूं महका दिंदी है। Good morning to all of you. Today I am going to perform pledge position ceremony. We take a solemn pledge that we will never ever tell a lie. Always refrain from drugs. We will protect our environment. Maintain discipline in the school and always follow the and traffic rules. Thank you. मैं कदी एवी मिडल स्कूल सी, कदी पब्लिक हाई स्कूल, अते हुण थोड़ा अपना सरकारी सीनियर सेकेंडरी समार्ट स्कूल मुकंदपुर। इस दौरान मैं एक लंबा सफ़र तय किया है, पूरे 100 साल। आओ तुसी भी हिस्सा बनो मेरे इस विरासती सफ़र का, सफ़र एक सदी का। उस समय साडा देश अंग्रेजी शासन अधीन सी, इलाके विच कोई भी स्कूल नहीं सी। अनपढ़ता दे हनेरे नूं दूर करन लई विद्या दा दीपक जगाया श्री भगत राम सिल्ली जी ने।
जो बहुत ही नेक दिल इंसान सन। मैनू 1920 विच बहुत ही नेक दिल इंसान श्री भगत राम सिल्ली जी ने पिंड दे पतवंती सज्जना नाल मिल के पिंड दी धर्मशाला विच शुरू करके मेरा नाम ए बी मिडल स्कूल रखिया। 1921 विच मैनू श्री चिंत राम बस्सी दी बिल्डिंग विच तब्दील किया गया। मेरी मौजूदा इमारत दी नींह 1925 विच उस वेले दे जिला जलंधर दे अंग्रेज डिप्टी कमिश्नर एल ए बुल ने रखी। स्कूल लई ए सारी जमीन मुकंदपुर दे सरदार कलदीप सिंह साहब ने दिती। अंग्रेज सरकार ने उन्हां नूं आनरेरी मजिस्ट्रेट दा दर्जा दिता होया सी। 1926 नूं मेरी अपनी बिल्डिंग तैयार हो गई ते मैनू इस इमारत विच तब्दील कर दिता गया ते 1929 विच मैनू आरजी तौर ते ए वी मिडल स्कूल जलंधर वजों मानता मिल गई। मेरे बेड़े विच विद्या दा चानण फैलन लगा। पर 23 मार्च 1931 नूं मैं इलाका निवासियां समेत सोग विच डुब गया जदों मेरे गुआंढ खटकड़ कलां दे नौजवान क्रांतिकारी सरदार भगत सिंह नूं साथियां समेत फांसी लगा दिता गया। 1945 नूं सिक्ख्या विभाग ने मैनू हाई जमातां शुरू करन दी इजाजत दित्ती अते 1946 तों मैनू नवां नाम मिलिया पब्लिक हाई स्कूल मुकंदपुर जिला जलंधर। मेरे बेड़े विच हासे दियां किलकारियां गूंजन लगियां। मेरे बच्चे रल मिल के विद्या दा दान लैंदे अते रल खेड़दे। पर इह खुशियां नूं चंदरी नज़र लग गई। देश दी वंड ने मेरे कई पुत्तर मेरे तो दूर कर दित्ते। मेरी फिजा विच वंड दियां सिसकियां अज भी गूंज रही हैं। मैं सुखदेव सिंह उस स्कूल पंजवें दाखल होया सी क्योंकि उस वेले स्कूल प्राइमरी चौथी तक होंदे सन ते उह स्कूल पंजवें तों शुरू होंदे सी। उत्थे होया सी, उत्थे ही मैं पढ़िया 10वीं तक। 10वीं तक मकानपुर स्कूल पढ़िया, 53 विच 10वीं पास कीती। मकानपुर दा जिहड़ा पब्लिक स्कूल आ, इस विच पहलां क्लास जिहड़ी होई चालू 1949 विच, पहलां इस स्कूल च जाने के 9वीं क्लास जिहड़ी सी उह इत्थों शुरू होई सी। इस तों पहलां नवांशहर आरिया स्कूल दे विच बच्चे इत्थों दे दाखल होण जांदे। उस वक्त मकानपुर दे विच मुस्लिम जाति दे नाल संबंध रखदे सी, उहनां विच जिहड़े मेरे नाल मुंडे दो पढ़दे सी उहनां 'च इक बड़ा वीरियन सी, दूआ हनीर सी। मकानपुर दे विच उस वेले किसी भी इस बरादरी नूं नुकसान नहीं होया, बल्कि इन्हां नूं बहराम जिहड़ा उस वेले कैंप सी मुसलमान दा, इन्हां नूं सरदार साहब अपने नाल कुछ अंगरक्षकां नाल लै के उत्थे पहुँचा दित्ता गया सी। 1962 विच मैं विकास दी होर पलांग पुट्टी अते मेरा दर्जा हायर सेकेंडरी कर दिता गया अते साइंस स्ट्रीम शुरू हुई। मैं बलवंत सिंह पिंड गढ़ी महा सिंह बतौर साइंस मास्टर इस स्कूल विच 16 अगस्त 1967 नूं
अपनी नौकरी आरंभ की सी। उस वेले ये जो स्कूल है पब्लिक हायर सेकेंडरी स्कूल मुकंदपुर जिला जलंधर सी, कमेटी वालों ये जो स्कूल है 1964 विच हायर सेकेंडरी बनाया गया सी, 1968 दे विच फिर इस नूं रिवर्ट करके पब्लिक हाई स्कूल मुकंदपुर बना लिया गया सी। सो मैं BSc नॉन मेडिकल होने करके हिसाब का विशा अते साइंस का विशा इत्थे पढ़ाउंदा रहा हाँ। 1967-68 सैशन दे विच हायर सेकेंडरी का आखिरी सैशन सी। सो उस वेले जो विद्यार्थियों की गिणती सी मैनू याद है कि 735 विद्यार्थी उस वेले स्कूल दे विच पढ़दे सन, ते आले दुआले दे तकरीबन 20-25 पिंडां तों विद्यार्थी इत्थे आउंदे सन, क्योंकि उस वेले पिंडां दे विच प्राइमरी स्कूल ही सन, मिडल हाई स्कूल पिंडां दे विच नहीं सन। ये इलाके का एक विद्या केंद्र सी, दूर दूर तों बच्चे इत्थे पढ़न आउंदे सन। गिणती इन्नी ज़्यादा सी कि केवल 7वीं जमात विच ही 185 बच्चे उस वेले हाजर सन। ये कमरा असीं 10वीं च 1955-56 पढ़दे हुंदे सी, ते साडे समें विच बच्चे पढ़न वाले बहुत घट हुंदे सन, ते अध्यापक उहनां नूं बहुत उहनां दी सेवा संभाल करते सन, उहनां नूं गाइड करते सन सही। ते सानूं अंग्रेजी प्रोग्राम हरवा साहब ने पढ़ाए, अपने अध्यापक दा असीं इन्ना सत्कार करते हां। ਸਾਨੂੰ ਮੈਥ ਟੀਚਰ ਵੀ ਸਾਡੇ ਸੈਕਿੰਡ ਕਲਾਸ ਹੁੰਦੇ ਸਨ, ਹਰਦਾਸ ਜੀ ਮਲਿਕ, ਉਹਨਾਂ ਨੇ ਬਹੁਤ ਮਿਹਨਤ ਕਰਕੇ ਪੜ੍ਹਾਇਆ ਸਾਨੂੰ, ਔਰ ਪੰਜਾਬੀ ਔਰ ਹਿੰਦੀ। ਸ਼ੇਸ਼ ਸ਼੍ਰੀਨਿਵਾਸ ਹੋਣੀ ਆਪਣੇ ਵਾਲੇ ਸ਼ਾਸਤਰੀ ਹੁੰਦੇ ਸਨ, ਸਾਨੂੰ ਉਹਨਾਂ ਨੇ ਹਿੰਦੀ ਪੜ੍ਹਾਈ। ਸਕੂਲ ਦੀ ਮੈਨੇਜਮੈਂਟ ਕਮੇਟੀ, ਅਧਿਆਪਕਾਂ ਅਤੇ ਇਲਾਕਾ ਨਿਵਾਸੀਆਂ ਦੇ ਪੁਰਜ਼ੋਰ ਯਤਨਾਂ ਸਦਕਾ ਮੈਨੂੰ 24 ਜੂਨ 1976 ਨੂੰ ਸਰਕਾਰ ਦੇ ਹੱਥ ਸੌਂਪ ਦਿੱਤਾ ਗਿਆ। ਇਹ ਮੁਕੰਦਪੁਰ ਦਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਮੇਰੇ ਖਿਆਲ 'ਚ ਇਸ ਇਲਾਕੇ ਦਾ ਸਭ ਤੋਂ ਪੁਰਾਣਾ ਸਕੂਲ ਹੈ, ਔਰ ਇਸ ਸਕੂਲ ਵਿੱਚ ਹੁਣ ਤਾਂ ਕਈ ਪਿੰਡਾਂ 'ਚ ਪਿੰਡ 'ਚ ਹੀ ਲਗਭਗ ਸਕੂਲ ਖੁੱਲ੍ਹ ਗਏ, ਲੇਕਿਨ 1920 ਵਿੱਚ ਜਿਸ ਵੇਲੇ ਸਕੂਲ ਖੁੱਲ੍ਹਿਆ ਸੀਗਾ ਉਸ ਵੇਲੇ ਸ਼ਾਇਦ ਆਲੇ ਦੁਆਲੇ 40-50 ਪਿੰਡਾਂ ਵਿੱਚ ਕੋਈ ਸਕੂਲ ਨਹੀਂ ਸੀਗਾ, ਔਰ ਇਹ ਸਾਰਾ ਇਲਾਕੇ ਦੇ ਜਿਹੜੇ ਪਿੰਡਾਂ ਦੇ ਸਟੂਡੈਂਟ ਸੀਗੇ ਇੱਥੇ ਹੀ ਪੜ੍ਹਨ ਆਉਂਦੇ ਸੀਗੇ। ਸਕੂਲ ਦੀ ਸਥਾਪਨਾ ਸਰਦਾਰ ਕੁਲਦੀਪ ਸਿੰਘ ਜੀ ਔਰ ਭਗਤ ਰਾਮ ਸਿੱਲੀ ਜੈਲਦਾਰ ਸੀਗੇ ਉਹਨਾਂ ਨੇ ਕੀਤੀ ਸੀਗੀ, ਔਰ ਉਹਨਾਂ ਦੇ ਮਨ 'ਚ ਉਸ ਵੇਲੇ ਸੀਗਾ, ਉਸ ਵੇਲੇ ਸਿੱਖਿਆ ਦਾ ਪਸਾਰ ਬਹੁਤ ਜ਼ਿਆਦਾ ਨਹੀਂ ਸੀਗਾ, ਔਰ ਇਹ ਬ੍ਰਿਟਿਸ਼ ਇੰਡੀਆ ਦੇ ਅੰਡਰ ਇਲਾਕਾ ਆਉਂਦਾ ਸੀਗਾ, ਔਰ ਬ੍ਰਿਟਿਸ਼ ਇੰਡੀਆ ਚਾਹੁੰਦਾ ਵੀ ਨਹੀਂ ਸੀਗਾ ਵੀ ਇਸ ਇਲਾਕੇ 'ਚ ਐਜੂਕੇਸ਼ਨ ਦਾ ਪਸਾਰਾ ਹੋਵੇ, ਲੇਕਿਨ ਇਹਨਾਂ ਦੋਹਾਂ ਸੱਜਣਾਂ ਨੇ, ਮੈਂ ਸਮਝਦਾ ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੀਦਾ ਕਿ ਉਹਦੇ ਬਾਵਜੂਦ ਇਹ ਸਕੂਲ ਖੋਲ੍ਹਿਆ, ਔਰ ਇਸ ਸਕੂਲ ਦੇ ਪੜ੍ਹੇ ਜਾਂ ਪੜ੍ਹੇ ਸਟੂਡੈਂਟ ਹਿੰਦੁਸਤਾਨ ਵਿੱਚ ਔਰ ਬਾਹਰਲੇ ਦੇਸ਼ਾਂ 'ਚ ਵੀ ਬੜੀਆਂ ਅੱਛੀਆਂ ਜਗ੍ਹਾ 'ਤੇ ਲੱਗੇ। ਸਕੂਲ ਵਿੱਚ ਮੈਂ ਸਮਝਦਾ ਜਿਨ੍ਹਾਂ ਦਿਨਾਂ 'ਚ ਮੈਂ ਪੜ੍ਹਦਾ ਸੀਗਾ ਜਿਹੜੇ ਟੀਚਰ ਸਕੂਲ 'ਚ ਸਭ ਤੋਂ ਪੁਰਾਣੇ ਟੀਚਰ ਜਿਨ੍ਹਾਂ ਨੇ ਲਗਭਗ 20-25-30 ਸਾਲ ਕੰਮ ਕੀਤਾ ਸਕੂਲ ਵਿੱਚ, ਸਕੂਲ ਦੇ ਹੈੱਡ ਮਾਸਟਰ ਬਾਬੂ ਰਾਮ ਥੰਮਣ 1929 'ਚ ਆਏ ਸੀਗੇ, ਔਰ ਜਿਸ ਵੇਲੇ ਮੈਂ ਪੜ੍ਹਦਾ ਸੀਗਾ ਤਾਂ 1964 ਵਿੱਚ ਉਹ ਰਿਟਾਇਰ ਹੋਏ, ਲੇਕਿਨ ਰਿਟਾਇਰ ਹੋਣ ਤੋਂ ਬਾਅਦ ਵੀ 2 ਸਾਲ ਆ ਕੇ ਉਹ ਸਟੂਡੈਂਟਸ ਨੂੰ ਪੜ੍ਹਾਉਂਦੇ ਰਹੇ, ਔਰ ਦੂਸਰੇ ਟੀਚਰਾਂ ਵਿੱਚ ਜਿਹੜੇ ਪੁਰਾਣੇ ਟੀਚਰਾਂ ਦਾ ਜਿਨ੍ਹਾਂ ਦੀ ਬੜੀ ਕੰਟਰੀਬਿਊਸ਼ਨ ਹੈ, ਪੰਜਾਬੀ ਦੇ ਟੀਚਰ ਗਿਆਨੀ ਜੀ ਸੀਗੇ ਹੇੜੀਆਂ ਦੇ ਰਹਿਣ ਵਾਲੇ ਸੀਗੇ ਅਮਰ ਸਿੰਘ ਜੀ, ਔਰ ਗੁਣਾਚੌਰ ਦੇ ਬਲਵੰਤ ਸਿੰਘ ਜੀ ਸੀਗੇ ਡਰਾਇੰਗ ਟੀਚਰ, ਔਰ ਅਪਰੇ ਤੋਂ ਸ਼੍ਰੀਨਿਵਾਸ ਸ਼ਾਸਤਰੀ ਜੀ ਸੀਗੇ, ਮੇਰੇ ਆਪਣੇ ਪਿਤਾ ਜੀ ਸ਼੍ਰੀ ਬ੍ਰਹਮਦਾਸ ਸ਼ਾਸਤਰੀ ਜੀ, ਉਹ ਵੀ ਇਸ ਸਕੂਲ ਵਿੱਚ ਜਿਨ੍ਹਾਂ ਦਿਨ ਸਕੂਲ ਖੁੱਲ੍ਹਿਆ ਸੀਗਾ 1920 'ਚ ਖੁੱਲ੍ਹਿਆ ਸੀਗਾ, ਔਰ ਉਹ ਮੇਰਾ ਅੰਦਾਜ਼ਾ ਇਹ ਵੀ 1940 ਦੇ ਨੇੜੇ ਤੇੜੇ ਉਹਨਾਂ ਨੇ ਵੀ ਇੱਥੇ ਸਕੂਲ ਜੁਆਇਨ ਕੀਤਾ, ਔਰ ਲਾਸਟ ਤੱਕ ਰਿਟਾਇਰ ਹੋਣ ਵੇਲੇ ਤੱਕ ਇਸੇ ਸਕੂਲ 'ਚ ਪੜ੍ਹਾਉਂਦੇ ਰਹੇ। 8-10 ਟੀਚਰ ਜਿਹੜੇ ਬਹੁਤ ਪੁਰਾਣੇ, ਬੂਝਾ ਰਾਮ ਜੀ ਸੀਗੇ ਰਿਟੈਂਡੇ ਦੇ ਸੀਗੇ ਔਰ ਮੈਥ ਦੇ ਟੀਚਰ ਸੀਗੇ, ਔਰ ਇਹ ਟੀਚਰ ਜਿਹੜੇ 5-7 ਜਿਨ੍ਹਾਂ ਦਾ ਮੈਂ ਨਾਂ ਲਿਆ, ਇਹ ਪ੍ਰੈਕਟੀਕਲੀ ਆਪਣੇ ਆਪ ਨੂੰ ਸਕੂਲ ਦਾ ਮੁਲਾਜ਼ਮ ਨਾ ਸਮਝ ਕੇ ਪਾਰਟ ਐਂਡ ਪਾਰਸਲ ਆਫ ਦੀ ਸਕੂਲ ਸਮਝਦੇ ਸੀਗੇ, ਔਰ ਜਿੱਦਾਂ ਸਕੂਲ ਨਾਲ ਆਤਮਾ ਨਾਲ ਜੁੜੇ ਹੋ ਸੀਗੇ, ਔਰ ਟੀਚਰ ਵੀ ਉਹਨਾਂ ਦੀ ਬੜੀ, ਸਟੂਡੈਂਟ ਵੀ ਬੜੀ ਉਹਨਾਂ ਦੀ ਰਿਸਪੈਕਟ ਕਰਦੇ ਸੀਗੇ ਇਸ ਕਰਕੇ। ਔਰ ਮੈਂ ਸਮਝਦਾ ਅੱਜ ਵੀ ਸੀਤਾ ਰਾਮ ਜੀ ਸੀਗੇ ਹੈੱਡਮਾਸਟਰ ਸੀਗੇ ਜਿਹੜੇ ਬਾਬੂ ਰਾਮ ਥੰਮਣ ਜੀ ਤੋਂ ਬਾਅਦ ਹੈੱਡਮਾਸਟਰ ਬਣੇ, ਉਹਨਾਂ ਨੇ ਵੀ 19-20 ਸਾਲ ਦਾ ਅਰਸਾ ਇਸ ਸਕੂਲ ਵਿੱਚ ਗੁਜ਼ਾਰਿਆ। ਉਹਨਾਂ ਦੇ ਟਾਈਮ 'ਚ ਹੀ ਗੌਰਮੈਂਟ ਸਕੂਲ ਵੀ ਹੋਇਆ ਜਿਸ ਵੇਲੇ ਗੌਰਮੈਂਟ ਨੇ ਟੇਕ ਓਵਰ ਕਰ ਲਿਆ,
और इन्हां टीचरां दे बलबूते ही अज भी जिहड़े स्टूडेंट उन्हां टीचरां तों पढ़े हुए है उन्हां टीचरां नूं याद करदे है और उन्हां दी विरासत जिहड़ी है वह मैं समझदा इह स्कूल हजे भी किते ना किते उन्हां दी विरासत दा नक्शा जां उन्हां दी विरासत नूं जिहड़े इस स्कूल नाल मनो जुड़े हुए किते ना किते उन्हां दी आत्मा नूं फील करदे इस स्कूल विच उन्हां दी कंट्रीब्यूशन नूं को इस स्कूल जां इस इलाके कल्ली स्कूल दी गल नहीं पूरे 40-50 पिंडां दे जिहड़े स्टूडेंट है वह सारे इन्हां टीचरां दे ही पढ़ाए हुए स्टूडेंट सीगे और अज भी उन्हां नूं याद करदे। श्री भगत राम सिल्ली ने शुरू विच अध्यापक 1972 तक मैनेजर वजों इस स्कूल की सेवा की। सारी उम्र उस स्कूल नूं समर्पित रहे। इन्हां दी अंतम इच्छा अनुसार इन्हां दा संस्कार स्कूल के सामने किया गया अते एक सुंदर यादगार बनाई गई। अज भी स्कूल अते विद्यार्थियों के ये अंग संग हन। तप त्याग ते समाज सेवा दी नां सी मास्टर भगत राम जैलदार जी जिहड़े कि मेरे बाबा जी सी जिहड़े स्कूल दे बानी आ। 100 साल पहला उन्होंने पहला ये मिडल स्कूल बनाया हैं जी। उस तो बाद हाई स्कूल बनिया ये भी एंग्लो वैदिक स्कूल जिहदा नाँ रख्या जिहड़ा कि मिडल स्कूल सी। उस तो बाद हाई स्कूल सी वो सारी उम्र सारी टिल टू डेथ ताईं इस दे मैनेजर रहे। उस तो बाद उन्हां दी इच्छा सी उन्होंने भी मेरी शब यात्रा नूं सारे पिंड दे विच घुमाया जाए। उन्हां दी अंतर इच्छा यह भी सी भी मेरी जिहड़ी समाध है स्कूल दे गेट दे सामने बनाई जाए भी हर वेले स्कूल दे बच्चियां नूं देखता रहा। इस तरह हमारे वेले समाज दी सेवा स्कूल दी सेवा करदे रहे। 2018 विच मैनूं स्मार्ट स्कूल दा दर्जा मिलिया। अज 950 विद्यार्थी पंजाबी अते इंग्लिश मीडियम विच ਨਵੀਆਂ ਆਧੁਨਿਕ ਸਹੂਲਤਾਂ ਨਾਲ ਆਪਣੇ ਸੁਨਹਿਰੀ ਭਵਿੱਖ ਲਈ ਸਿੱਖਿਆ ਪ੍ਰਾਪਤ ਕਰ ਰਹੇ ਹਨ। ਹੁੰਦੇ ਨਾ ਗੁਲਾਮ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾਮ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾਮ ਉੱਚੇ ਮਿਲਦੇ ਮੁਕਾਮ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾਮ ਹੱਥਾਂ ਦੇ ਅਟਕਣ ਦੀ ਇਹੀ ਕਹਾਣੀ ਇਹੀ ਕਹਾਣੀ ਡੂੰਘੇ ਪਤਾਲਾਂ ਚੋਂ ਕੱਢਦੇ ਜੋ ਪਾਣੀ ਵੰਡਦੀ ਪੈਗਾਂ ਵੰਡਦੀ ਪੈਗਾਂ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾਮ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾਮ ਦੁਨੀਆ
ਮਿਲਦੇ ਮੁਕਾ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾ ਮਿਹਨਤ ਦੇ ਨਾਲ ਉੱਚੇ ਮਿਲਦੇ ਮੁਕਾ। मैं स्कूल दे विच 2016 तो पढ़ा रहा। मेरे अखी देखदिया इस स्कूल ने बहुत ज़्यादा तरक्की की। इस स्कूल दे विचों पढ़ के बहुत सारे जिहड़े विद्यार्थी आ डॉक्टर लगे, कोई वधिया खिडारी बनिया ते कोई जिहड़ा अध्यापक बनिया। सियाणे कहिंदे आ कि दुनिया का सब तो महान अध्यापक हले आना बाकी है, दुनिया का सब तो तेज दौड़ाक हले आना बाकी है, दुनिया का सब तो चंगा फुटबॉल का खिडारी हले आना बाकी है, दुनिया का सब तो महान लेखक हले आना बाकी है। वह कितों आऊगा? वह इन स्कूलों के आऊगा। हाई अते सेकंडरी जमातों लई साइंस स्ट्रीम लई आधुनिक सहूलतों नाल लैस लैब्स हन। मैं इत्थे तुहानू अपने स्कूल दियां साइंस लैब दियां कुछ खास प्राप्तियां बारे जो बच्चों ने कीतियां जानकारी देना जरूर चाहूँगी। मैं ये दसना चाहूँगी कि बच्चे सिर्फ पढ़ाई दे खेत्र च नहीं बल्कि कोई भी कंपीटीशन होवे उहदे च बहुत बढ़ चढ़ के हिस्सा लैंदे आ और हर लैवल ते प्राइजेस जिहड़े आ लैके आंदे आ, जिदा कि तुसीं देख ही रहे हो। 2017 तो मैं जरूर दसूँगी क्योंकि इत्थे मैं उस वक्त आई हाँ। उदों तो बच्चे एक मेन एक्टिविटी हुंदी है साइंस फेयर एक्टिविटी जिदे च बहुत दिल दे नाल उत्सुकता दे नाल हिस्सा लैंदे आ और प्राइजेस लैंदे आ। ये एक्टिविटी तीन लैवल ते चलदी है, तहसील लैवल, डिस्ट्रिक्ट लैवल एंड स्टेट लैवल ते। सो पहले बच्चे जिहड़े तहसील लैवल ते पार्टिसिपेट करदे आ फस्ट सैकेंड पोजिशन लैके वह अगे डिस्ट्रिक्ट लैवल लई सिलेक्ट हुंदे आ। और मैनू इत्थे बड़ा माण महसूस हो रहा दसदिआं कि 2017 दे विच साडे स्कूल दी अर्शदीप कौर ने स्टेट लैवल ते जो राज प्रदर्शनी हुई रियात बहारा इंस्टीट्यूट एट मोहाली उहदे विच पूरे स्टेट दे विचों सैकेंड पोजिशन जिहड़ी आ हासिल की। इस कंपीटीशन वख वख थीम हुंदे आ और उसका थीम जिहड़ा सीगा वो एग्रीकल्चर दे नाल रिलेटेड सीगा, वर्किंग मॉडल सीगा और बहुत ही ज़्यादा अच्छी बच्चे की मेहनत सीगी जिहदे सदका उन्हें स्कूल का नाम रोशन किया। ऐसे तरीके 2018-2019 यही एक्टिविटी जिहड़ी आ बच्चे चलते रहे और तहसील लैवल और डिस्ट्रिक्ट लैवल ते फस्ट एंड सैकेंड पोजिशन हर थीम दे विच बच्चों ने तैयार कीतियां और प्राइजेज लए। साड़ी 2018 दे विच पार्टिसिपेशन ये सीगी कि डिस्ट्रिक्ट लैवल ते साडे 5 मॉडल जिहड़े सीगे उह स्टेट ते पार्टिसिपेशन लई सिलेक्ट होए और उन्होंने स्टेट ते पार्टिसिपेट कीता और सर्टिफिकेट लए। ऐसे तरह 2019 दे विच वी साडे 4 मॉडल सिलेक्ट होए डिस्ट्रिक्ट लैवल तो स्टेट ते जाण दे लई और चारे मॉडल्स ने जिहड़ी पार्टिसिपेशन कीती। सो मैनूं फखर महसूस हुंदा कि ये बच्चे जिहड़े आ हर फील्ड दे विच चाहे जो भी होवे जो भी एक्टिविटी आ उह च वध चढ़ के हिस्सा लैंदे आ और बहुत अच्छा जिहड़ा अपना हुनर दिखाते हैं। सो मैं ये अरदास करती हाँ परमात्मा अगे कि ऐसे तरीके ये स्कूल दिन दुगनी रात चौगनी तरक्की करता रहे और परमात्मा जिहड़ा हैगा इस स्कूल नूं ऐसे तरह चार चन्न लगावे और बहुत वधिया जिहड़ा इहदी कारगुजारी नज़र आवे। थैंक यू। विद्यार्थियों के बौद्धिक विकास लई बहुत ही वधिया अते सुंदर लाइब्रेरी स्थापित की गई है। किताबां मैनू आवाज मार दियां बुलाउंदियां अपने कोल दिंदियां निग प्यार करदियां मैनू प्यार करन दा भरदियां जज्बा पूरी दुनिया नाल कायनात नाल इंसाना नाल सुंदर वस्तां नाल खूबसूरत कुदरत नाल सोहणे सोहणे सुपने दिंदियां किताबां मेरी रूह च समा जांदियां मावां वांग समाज सिरजदियां दुनिया बनाउंदियां किताबां विच मैं वेखां दुनिया रंग रंगीली सोहणी दुनिया रूह विच रिमियां मिलदियां रोज़ ख्वाबां रूह विच रिमियां मिलदियां रोज़ ख्वाबां मैं सुपने तकां खोलां जदों किताबां खोलां जदों किताबां खोलां जदों किताबां। शरीरक विकास लई स्पोर्ट्स विभाग स्थापित किया।
ਮੈਨੂੰ ਸ੍ਰੀ ਸਿੱਖਿਆ ਅਧਿਆਪਕ ਹੋਣ 'ਤੇ ਪੂਰਾ ਮਾਣ ਹੈ, ਜਿਹਦੇ ਤਹਿਤ ਖੇਡੋ ਪੰਜਾਬ ਵਧੋ ਪੰਜਾਬ ਦੇ ਵਿੱਚ ਮੇਰੇ ਸਕੂਲ ਦੇ ਬਹੁਤ ਹੀ ਖਿਡਾਰੀ ਜੋ ਕਿ ਪਿਛਲੇ ਸਾਲ 2018-19 ਦੀਆਂ ਨੈਸ਼ਨਲ ਖੇਡਾਂ ਦੇ ਵਿੱਚੋਂ ਬਸ਼ੂ ਖੇਡ ਦੇ ਵਿੱਚ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਨਵਜੋਤ ਸਿੰਘ ਨੇ ਜਿੱਤਿਆ, ਬਲਜਿੰਦਰ ਕੁਮਾਰ ਨੇ ਸਿਲਵਰ ਮੈਡਲ ਜਿੱਤਿਆ। ਇਸ ਦੇ ਨਾਲ ਨਾਲ ਜਿਨ੍ਹਾਂ ਨੇ ਸਕੂਲ ਦਾ ਮਾਣ ਨਹੀਂ ਪੂਰੇ ਪੰਜਾਬ ਦਾ ਅਤੇ ਪੂਰੇ ਦੇਸ਼ ਦਾ ਮਾਣ ਵਧਾਇਆ ਹੈ, ਇਸੇ ਤਰ੍ਹਾਂ ਮੇਰੇ ਸਕੂਲ ਦੇ ਕਰਾਟਿਆਂ ਦੇ ਖਿਡਾਰੀ ਸੀਨੀਅਰ ਨੈਸ਼ਨਲ ਦੇ ਵਿੱਚੋਂ 5 ਗੋਲਡ ਮੈਡਲ ਲੈ ਕੇ ਆਏ ਅਤੇ ਜਿਨ੍ਹਾਂ ਨੇ ਸਾਡੇ ਸਕੂਲ ਦਾ ਮਾਣ ਵਧਾਇਆ। ਇਸੇ ਤਰ੍ਹਾਂ ਅੰਡਰ 18 ਜੋ ਪੰਜਾਬ ਸਰਕਾਰ ਵੱਲੋਂ ਖੇਡਾਂ ਕਰਵਾਈਆਂ ਗਈਆਂ ਉਹਨਾਂ ਦੇ ਵਿੱਚੋਂ ਕਬੱਡੀ ਸਰਕਲ ਵਿੱਚ ਮੇਰੇ ਸਕੂਲ ਦੀ ਪੂਰੀ ਟੀਮ ਨੇ 3ਜਾ ਸਥਾਨ ਹਾਸਲ ਕਰਕੇ ਸਕੂਲ ਦਾ ਪੂਰਾ ਮਾਣ ਵਧਾਇਆ। ਸਮਾਜਿਕ ਸਿੱਖਿਆ, ਇੰਗਲਿਸ਼ ਲੈਬਸ ਅਤੇ ਕੰਪਿਊਟਰ ਲੈਬਸ ਆਧੁਨਿਕ ਸਹੂਲਤਾਂ ਨਾਲ ਬੱਚਿਆਂ ਨੂੰ ਨਵੀਆਂ ਤਕਨੀਕਾਂ ਨਾਲ ਰੂਬਰੂ ਕਰਵਾ ਰਹੀਆਂ ਹਨ। ਕਿੱਤਾ ਮੁਖੀ ਸਿੱਖਿਆ ਨਾਲ ਵਿਦਿਆਰਥੀ ਅਜੋਕੇ ਸਮੇਂ ਦੇ ਹਾਣੀ ਬਣ ਰਹੇ ਹਨ। ਜੋ ਵੀ ਮੇਰੇ ਵਿਹੜੇ ਆਇਆ ਬਦਲ ਗਈਆਂ ਤਕਦੀਰਾਂ, ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ, ਭਾਂਡਾ ਸਭ ਦਾ ਉਨਾ ਭਰਿਆ ਜਿੰਨਾ ਸੀ ਕੋਈ ਖਾਲੀ, ਮਿਹਨਤ ਤੁਹਾਡੀ ਰਹਿਮਤ ਮੇਰੀ ਬਦਲੀਆਂ ਇੰਝ ਲਕੀਰਾਂ। ਜੋ ਵੀ ਮੇਰੇ ਵਿਹੜੇ ਆਏ ਲੈ ਗਏ ਗਿਆਨ ਖਜ਼ਾਨਾ, ਆਲਸ ਵਾਲੇ ਖਾਲੀ ਰਹਿ ਗਏ ਲੱਭ ਕੇ ਨਵਾਂ ਬਹਾਨਾ, ਗੁਰੂ ਜਨਾਂ ਦੀ ਉਂਗਲ ਫੜ ਕੇ ਚਾਨਣ ਜਿਨ੍ਹਾਂ ਫੜਿਆ, ਉੱਚਾ ਰੁਤਬਾ ਸੁੱਚੀ ਮਿਹਨਤ ਸਿਜਦਾ ਹੋਏ ਜ਼ਮਾਨਾ, ਸਿਜਦਾ ਹੋਏ ਜ਼ਮਾਨਾ। ਅੱਜ ਮੇਰਾ ਨਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੀ ਨਹੀਂ ਸਗੋਂ ਪੰਜਾਬ ਦੇ ਮੋਹਰੀ ਸਕੂਲਾਂ ਵਿੱਚ ਆਉਂਦਾ ਹੈ। ਮੇਰੇ ਸੁਚੱਜੇ ਮਾਰਗ ਦਰਸ਼ਕ ਹਨ ਇਲਾਕੇ ਦੀ ਉੱਘੀ ਅਤੇ ਮਾਣਯੋਗ ਸ਼ਖਸੀਅਤ ਪ੍ਰਿੰਸੀਪਲ ਸ਼੍ਰੀ ਅਮਰਜੀਤ ਖਟਕੜ ਜੀ, ਜੋ ਬਹੁਤ ਹੀ ਨਿੱਘੇ ਸੁਭਾਅ, ਸਾਹਿਤਕ ਰੁਚੀਆਂ ਵਾਲੇ, ਕੁਸ਼ਲ ਪ੍ਰਬੰਧਕ ਅਤੇ ਨਿਪੁੰਨ ਸਿੱਖਿਆ ਸ਼ਾਸਤਰੀ ਹਨ। ਮੈਂ ਇਸ ਸਕੂਲ ਦੇ ਵਿੱਚ 1996 ਤੋਂ 14 ਫਰਵਰੀ 1996 ਨੂੰ ਬਤੌਰ ਲੈਕਚਰਾਰ ਅੰਗਰੇਜ਼ੀ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਸੀ ਔਰ 96 ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਸਕੂਲ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ ਔਰ 2010 ਦੇ ਵਿੱਚ ਸਰਕਾਰ ਨੇ ਮੈਨੂੰ ਬਤੌਰ ਪ੍ਰਿੰਸੀਪਲ ਪ੍ਰਮੋਟ ਕੀਤਾ ਔਰ ਸਟੇਸ਼ਨ ਅਲਾਟਮੈਂਟ ਵੀ ਮੇਰਾ ਪੁਰਾਣਾ ਸਕੂਲ ਹੀ ਦੇ ਦਿੱਤਾ ਗਿਆ ਕਿਉਂਕਿ ਇਸ ਸਕੂਲ ਦੇ ਵਿੱਚ ਅਸੀਂ ਤਨ ਮਨ ਤੋਂ ਜੁੜੇ ਹੋਏ ਹਾਂ। ਅਸੀਂ ਇਹਦੀ ਡਿਵੈਲਪਮੈਂਟ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਡਿਵੈਲਪਮੈਂਟ ਦੇ ਵਿੱਚ ਨਗਰ ਨਿਵਾਸੀ ਮੁਕੰਦਪੁਰੀਆਂ ਨੇ, ਜਿਹਦੇ ਵਿੱਚੋਂ ਕੁਝ ਅਨੇਕ ਇਨਸਾਨ ਜਿਹੜੇ ਹਮੇਸ਼ਾ ਸਾਡੇ ਦੇ ਨਾਲ ਖੜ੍ਹਦੇ ਆ। ਉਸ ਤੋਂ ਬਾਅਦ NRI ਨੇ, ਇਸ ਸਕੂਲ ਦੇ ਪੁਰਾਣੇ ਸਟੂਡੈਂਟਸ ਨੇ ਜਿਹੜੇ ਵੱਖਰੇ ਵੱਖਰੇ ਪਿੰਡਾਂ ਦੇ ਆ ਔਰ ਮੇਰੇ ਕੋਲ ਪੜ੍ਹ ਕੇ ਗਏ ਆ, ਉਹਨੀ ਸਟੂਡੈਂਟ ਨੇ ਇਸ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸਰਕਾਰ ਨੇ 2018 ਦੇ ਵਿੱਚ ਇਸ ਨੂੰ ਸਮਾਰਟ ਸਕੂਲ ਬਣਾਇਆ ਔਰ 2018 ਦੇ ਵਿੱਚ ਅਸੀਂ ਇਹ ਤੁਹਿਆ ਕੀਤਾ ਸੀ ਕਿ ਜਿੰਨੀ ਸਰਕਾਰ ਦੇ ਕੋਲੋਂ ਗ੍ਰਾਂਟ ਆਈ ਆ ਉਹ ਤਾਂ ਖਰਚਾਂਗੇ ਹੀ। ਉਸ ਤੋਂ ਬਾਅਦ ਅਸੀਂ ਆਪਣੇ ਓਲਡ ਸਟੂਡੈਂਟ ਦਾ, ਮੈਂ ਨਿੱਜੀ ਤੌਰ 'ਤੇ ਆਪਣੇ ਰਿਸ਼ਤੇਦਾਰਾਂ ਦਾ ਤਾਂ ਹੋਰ ਬਹੁਤ ਸਾਰੇ ਸਾਥੀਆਂ ਦਾ ਸਹਿਯੋਗ ਲਿਆ। ਇਸ ਵੇਲੇ ਮੇਰੇ ਕੋਲ 930 ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਆ ਜਿਹੜੇ ਕਿ ਵੱਖ ਵੱਖ 37 ਪਿੰਡਾਂ ਤੋਂ ਆਉਂਦੇ ਆ। ਫਿਰ ਅਗਲੀ ਗੱਲ ਹੈ ਕਿ ਸਾਰੇ ਸਕੂਲ ਨੂੰ ਅਸੀਂ CCTV ਕੈਮਰਿਆਂ ਦੇ ਅੰਦਰ ਰੱਖਿਆ, ਹਰੇਕ ਕਲਾਸ ਦੇ ਵਿੱਚ ਕੈਮਰੇ ਲੱਗੇ ਹੋਏ ਆ, ਬਾਹਰ ਚਾਰ ਦੀਵਾਰੀ ਦੇ ਗੇਟਾਂ ਦੇ ਕੈਮਰੇ ਲੱਗੇ ਹੋਏ ਆ ਕਿ ਬੱਚਾ ਆਪਣੇ ਆਪ ਨੂੰ ਸੁਰੱਖਿਅਤ ਸਮਝਦਾ ਸਕੂਲ ਦੇ ਵਿੱਚ। ਆਪਣੇ ਕੁਛ ਇੱਕ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਉਹਨਾਂ ਤੋਂ $100 ਮਿਲ ਜਾਂਦਾ ਜੀ, ਉਹ $100 ਅਸੀਂ ਫੰਡ ਦੇ ਵਿੱਚ ਜਮ੍ਹਾਂ ਕਰਾ ਲਈਦਾ, ਬੱਚਿਆਂ ਦਾ ਫੰਡ ਬਣਾਇਆ
एक टीचर उनका इंचार्ज है मेनटेन करता और उन्होंने बच्चों की सारी फीस उसकी यूनिफॉर्म किताबा जो भी बच्चे रिक्वायरमेंट है अकॉर्डिंग टू इज रिक्वायरमेंट भी प्रोवाइड है एवरी डे जो ताकि एक मेरा है कि मेरा कोई भी बच्चा इस करके घर ना बैठा रह जाए कि मेरे को पैसे नहीं है मेरे को यूनिफॉर्म नहीं है। असं अज भी कहने कि गवर्नमेंट स्कूल आर दी बेस्ट सब तो वधिया साढ़े को इंफ्रास्ट्रक्चर है वो अपने बच्चों को सरकारी स्कूल के विच पढ़ाइए और वो तो वो स्कूल का जरा लाहा लीए और ताकि बच्चे सिक्ख्या प्राप्त करके अपने आने वाले जीवन में अपने भविख में सवार सके। अध्यापक सूरज दस रनावा अध्यापक मंजिल दिया रामा अध्यापक हनेरे विच प्रभात अध्यापक सुख असीसा की दात अध्यापक लख हथा दा हथ अध्यापक अखर जननी समरथ अध्यापक संघने रुख दी छां जिहा अध्यापक सुलझी हुई मां जिहा अध्यापक सुलझी हुई मां जिहा। मैनू बहुत अपने आप ते माण महसूस हो रहा है कि मैं इस विरासती स्कूल का हिस्सा हाँ। चीन के महान फिलासफर कन्फ्यूशियस का कथन है जे तुसी एक वरे लई सोचते हो तो फसल बीजो जे तुसी 10 साल लई सोचते हो तो रुख लगाओ जे तुसी 100 साल लई सोचते हो तो लोगों नूं सिक्ख्यत करो। मैं उन्हां महान लोगों के जज्बे की कदर करता हाँ जिन्हां ने लोगों नूं सिक्ख्या देने लई इस स्कूल की शुरुआत की। यह स्कूल 100 साल भाव एक सदी का सफर तय कर चुका है और यह सफर बहुत ही माण भरिया ਅਤੇ ਸ਼ਾਨਾ ਮਤੀ ਰਿਹਾ। ਸਕੂਲ ਮੇਰੀ ਕਰਮ ਭੂਮੀ ਹੈ ਮੈਂ ਇੱਥੇ ਆਪਣੀ ਕਿਰਤ ਕਰਨੀ ਹੈ। ਇਸ ਕਿਰਤ ਪ੍ਰਤੀ ਮੈਂ ਸਰੀਰਕ ਮਾਨਸਿਕ ਅਤੇ ਆਤਮਿਕ ਤੌਰ 'ਤੇ ਸਮਰਪਿਤ ਰਹਾਂਗਾ। ਮੈਂ ਪ੍ਰਣ ਕਰਦਾ ਹਾਂ ਕਿ ਇਹ ਕਰਦਾ ਹੋਇਆ ਮੈਂ ਆਪਣੇ ਵਿਦਿਆਰਥੀਆਂ ਨੂੰ ਸਮੇਂ ਦੀਆਂ ਲੋੜਾਂ ਅਨੁਸਾਰ ਗਿਆਨ ਮੁਹੱਈਆ ਕਰਵਾਵਾਂਗਾ। ਉਹਨਾਂ ਨੂੰ ਚੰਗੇਰੇ ਇਨਸਾਨ ਬਣਾਉਣ ਲਈ ਨਿਰੰਤਰ ਜਦੋ ਜਹਿਦ ਵੀ ਕਰਾਂਗਾ। ਬੱਚੇ ਮੇਰੇ ਲਈ ਰੱਬ ਦਾ ਰੂਪ ਹਨ ਇਸ ਲਈ ਮੇਰੀ ਕਿਰਤ ਹੀ ਮੇਰੀ ਪੂਜਾ ਹੈ। ਮੈਂ ਆਪਣੀ ਕਿਰਤ ਦੀ ਉੱਚਤਾ ਅਤੇ ਸੁੱਚਤਾ ਕਾਇਮ ਰੱਖਣ ਲਈ ਅੰਤਮ ਸਾਹਾਂ ਤੱਕ ਯਤਨਸ਼ੀਲ ਰਹਾਂਗਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਕੰਦਪੁਰ ਦਾ ਪੁਰਾਣਾ ਵਿਦਿਆਰਥੀ ਹਾਂ। ਇਸ ਸਕੂਲ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਕਿਉਂਕਿ ਮੈਂ ਇੱਥੇ ਮੈਟ੍ਰਿਕ ਤੱਕ ਇੱਥੇ ਪੜ੍ਹਿਆ ਅਤੇ ਇਹ ਸਕੂਲ ਉਸ ਟਾਈਮ ਥੋੜ੍ਹੇ ਕਮਰਿਆਂ ਵਾਲਾ ਸਕੂਲ ਸੀਗਾ ਅਤੇ ਉਸ ਤੋਂ ਬਾਅਦ ਇਸ ਸਕੂਲ ਨੇ ਬੜੀ ਡਿਵੈਲਪਮੈਂਟ ਹੋਈ ਇਸ ਸਕੂਲ 'ਚ ਖਾਸ ਕਰ ਪ੍ਰਿੰਸੀਪਲ ਅਮਰਜੀਤ ਖਟਕੜ ਦੇ ਟਾਈਮ ਵਿੱਚ ਇਹ ਸਕੂਲ ਨੇ ਰਿਕਾਰਡ ਤੋੜ ਡਿਵੈਲਪਮੈਂਟ ਕੀਤੀ ਹੈ। ਹਜ਼ਾਰਾਂ ਵਿਦਿਆਰਥੀਆਂ ਨੇ ਮੇਰੇ ਵਿਹੜੇ ਪੈਰ ਧਰਿਆ ਕੁਝ ਮੰਜ਼ਲਾਂ ਪ੍ਰਾਪਤ ਕਰ ਗਏ ਕੁਝ ਸੰਘਰਸ਼ਾਂ ਦੇ ਰਾਹ ਪਏ। ਇੱਥੋਂ ਸਿੱਖਿਆ ਪ੍ਰਾਪਤ ਕਰਕੇ ਵੱਖ ਵੱਖ ਖੇਤਰਾਂ ਵਿੱਚ ਮੇਰੇ ਨਾਂ ਨੂੰ ਰੋਸ਼ਨ ਕੀਤਾ। ਮੈਂ ਇਸ ਸਕੂਲ ਤੋਂ 1966 ਵਿੱਚ ਹਾਇਰ ਸੈਕੰਡਰੀ ਦਾ ਇਗਜ਼ਾਮ ਪਾਸ ਕੀਤਾ। 1966 ਤੋਂ ਬਾਅਦ ਮੈਂ ਸਿੱਖ ਨੈਸ਼ਨਲ ਕਾਲਜ ਬੰਗਾ ਤੋਂ BSc ਕੀਤੀ ਔਰ BSc ਕਰਨ ਤੋਂ ਬਾਅਦ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ MA ਹਿੰਦੀ ਦਾ ਇਗਜ਼ਾਮ ਪਾਸ ਕੀਤਾ ਔਰ ਕੁਛ ਚਿਰ ਫਿਰ ਪੜ੍ਹਾਇਆ ਔਰ ਪੜ੍ਹਾਉਣ ਤੋਂ ਬਾਅਦ ਫਿਰ 1977 'ਚ ਮੈਂ LLB ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪਾਸ ਕੀਤੀ। ਉਦੋਂ ਬਾਅਦ PhD ਕੀਤੀ। LLB ਕਰਨ ਤੋਂ ਬਾਅਦ ਕੁਛ ਚਿਰ ਮੈਂ ਨਵਾਂਸ਼ਹਿਰ ਵਿੱਚ ਵਕਾਲਤ ਵੀ ਕੀਤੀ। ਬਾਅਦ 'ਚ PhD ਕਰਕੇ PhD ਕਰਨ ਤੋਂ ਬਾਅਦ ਫਿਰ ਮੈਂ ਨੰਗਲ ਸ਼ਿਵਾਲਿਕ ਕਾਲਜ ਵਿੱਚ ਲੈਕਚਰਰ ਅਪੁਆਇੰਟ ਹੋ ਗਿਆ ਹਿੰਦੀ ਦਾ। ਹਿਮਾਚਲ ਵਿੱਚ ਹਮੀਰਪੁਰ ਜ਼ਿਲ੍ਹੇ ਵਿੱਚ ਚਕਮੋਹ ਜਗ੍ਹਾ ਹੈ ਜਿੱਥੇ BBN ਪੋਸਟ ਗ੍ਰੈਜੂਏਟ ਕਾਲਜ ਹੈ ਉੱਥੇ ਮੈਂ ਕੁਛ ਚਿਰ ਪ੍ਰਿੰਸੀਪਲ ਰਿਹਾ। ਲਗਭਗ 15 ਸਾਲ ਮੈਂ ਉੱਥੇ ਪ੍ਰਿੰਸੀਪਲ ਰਿਹਾ ਔਰ ਪ੍ਰਿੰਸੀਪਲ ਤੋਂ ਬਾਅਦ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਸ਼ਿਮਲਾ ਦਾ ਰੀਜਨਲ ਸੈਂਟਰ ਧਰਮਸ਼ਾਲਾ ਵਿੱਚ ਹੈ ਉੱਥੇ ਮੈਂ ਡਾਇਰੈਕਟਰ ਦੇ ਤੌਰ 'ਤੇ ਕੰਮ ਕੀਤਾ ਔਰ ਉਸ ਤੋਂ ਬਾਅਦ ਕੁਛ ਚਿਰ
ਡਾਇਰੈਕਟਰ ਦੇ ਤੌਰ 'ਤੇ ਕੰਮ ਕਰਨ ਤੋਂ ਬਾਅਦ ਫਿਰ ਮੈਂ ਪੱਤਰਕਾਰਤਾ ਨਾਲ ਜੁੜ ਗਿਆ ਅਤੇ ਜਨਸੱਤਾ ਜਿਹੜਾ ਇੰਡੀਅਨ ਐਕਸਪ੍ਰੈਸ ਗਰੁੱਪ ਦਾ ਬਹੁਤ ਵੱਡਾ ਅਖਬਾਰ ਸੀ ਉਹਨਾਂ ਦਿਨਾਂ ਵਿੱਚ, ਉਸ ਨਾਲ ਕੁਛ ਸਾਲ ਜੁੜਿਆ ਰਿਹਾ। ਉਸ ਤੋਂ ਬਾਅਦ ਇੰਡੀਅਨ ਐਕਸਪ੍ਰੈਸ ਦੇ ਜਨਸੱਤਾ ਗਰੁੱਪ ਨਾਲ ਜੁੜਨ ਤੋਂ ਬਾਅਦ ਫਿਰ ਮੈਂ ਦੁਬਾਰਾ ਐਜੂਕੇਸ਼ਨ ਲਾਈਨ ਵਿੱਚ ਆਇਆ ਔਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਵਾਈਸ ਚੇਅਰਮੈਨ ਦੇ ਨਾਤੇ ਲਗਭਗ ਇੱਕ ਸਾਲ ਕੰਮ ਕੀਤਾ। ਉਹ ਤੋਂ ਬਾਅਦ ਹਿਮਾਚਲ ਪ੍ਰਦੇਸ਼ ਸੈਂਟਰਲ ਯੂਨੀਵਰਸਿਟੀ ਧਰਮਸ਼ਾਲਾ ਵਿੱਚ ਵਾਈਸ ਚਾਂਸਲਰ ਦੇ ਨਾਤੇ ਮੈਂ ਆਪਣੀ ਡਿਊਟੀ ਦਿੱਤੀ ਔਰ ਵਾਈਸ ਚਾਂਸਲਰ ਤੋਂ ਰਿਟਾਇਰ ਹੋਣ ਤੋਂ ਬਾਅਦ ਫਿਰ ਮੈਂ ਅੱਜ ਕੱਲ੍ਹ ਭਾਰਤ ਸਰਕਾਰ ਦੀ ਮਿਨਿਸਟਰੀ ਆਫ ਕਲਚਰ 'ਚ ਮਿਨਿਸਟਰ ਆਫ ਕਲਚਰ ਦੇ ਐਡਵਾਈਜ਼ਰ ਦੇ ਨਾਤੇ ਕੰਮ ਕਰ ਰਿਹਾ ਹਾਂ ਔਰ ਵਿੱਚ ਕੁਛ ਚਿਰ ਮੈਂ ਬਾਬਾ ਸਾਹਿਬ ਅੰਬੇਡਕਰ ਚੇਅਰ 'ਤੇ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਵਿੱਚ ਚੇਅਰਮੈਨ ਦੇ ਨਾਤੇ ਵੀ ਕੰਮ ਕੀਤਾ ਔਰ ਮੈਂ ਸਮਝਦਾ ਇਸ ਸਕੂਲ ਦੇ ਪੜ੍ਹੇ ਹੋਏ ਬਹੁਤ ਸਟੂਡੈਂਟ ਹਿੰਦੁਸਤਾਨ ਦੀਆਂ ਅਲੱਗ ਅਲੱਗ ਜਗ੍ਹਾ 'ਤੇ ਵਿਦੇਸ਼ਾਂ ਵਿੱਚ ਵੀ ਉਹਨਾਂ ਨੇ ਬੜਾ ਨਾਮਨਾ ਖੱਟਿਆ ਅਤੇ ਕਹਿਣਾ ਚਾਹੀਦਾ ਹੈ ਉਹਨਾਂ ਨੇ ਆਪਣੀ ਜਿਹੜੀ ਯੋਗਤਾ ਇਸ ਸਕੂਲ ਤੋਂ ਪ੍ਰਾਪਤ ਕੀਤੀ ਉਸ ਯੋਗਤਾ ਦੇ ਆਧਾਰ 'ਤੇ ਆਪਣੇ ਆਪਣੇ ਖੇਤਰਾਂ ਵਿੱਚ ਬੜਾ ਨਾਮ ਕਮਾਇਆ। ਰੱਖ ਕੇ ਨਾਲ ਕਿਤਾਬਾਂ ਨੂੰ ਮੈਂ ਪੂਰਾ ਕਰਨਾ ਖਾਬਾਂ ਨੂੰ, ਰੱਖ ਕੇ ਨਾਲ ਕਿਤਾਬਾਂ ਨੂੰ ਮੈਂ ਪੂਰਾ ਕਰਨਾ ਖਾਬਾਂ ਨੂੰ, ਗਿਆਨ ਦੇ ਮੋਤੀ ਚੁਣ ਚੁਣ ਕੇ, ਗਿਆਨ ਦੇ ਮੋਤੀ ਚੁਣ ਚੁਣ ਕੇ ਮਾਲਾ ਵਿੱਚ ਪਰੋ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮੈਂ ਉੱਚਾ ਰੁਤਬਾ ਪਾ ਲੈਣਾ, ਮੇਰੇ ਉੱਚੇ ਸੁੱਚੇ ਸੁਪਨੇ ਨੇ ਮੈਂ ਸੁਪਨੇ ਸੱਚ ਬਣਾਉਣੇ ਆ, ਮੈਂ ਭਗਤ ਸਰਾਬੇ ਊਧਮ ਜੀ ਦੇ ਵਿਚਾਰ ਮਨ ਅਪਣਾਉਣੇ ਆ, ਮੇਰੇ ਉੱਚੇ ਸੁੱਚੇ ਸੁਪਨੇ ਨੇ ਮੈਂ ਸੁਪਨੇ ਸੱਚ ਬਣਾਉਣੇ ਆ, ਮੈਂ ਭਗਤ ਸਰਾਬੇ ਊਧਮ ਜੀ ਦੇ ਵਿਚਾਰ ਮਨ ਅਪਣਾਉਣੇ ਆ, ਅਸੀਸ ਲੈ ਅਧਿਆਪਕ ਦੀ, ਅਸੀਸ ਲੈ ਅਧਿਆਪਕ ਦੀ, ਨਾ ਆਪਣਾ ਰੁਸ਼ ਨਾ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮੈਂ ਉੱਚਾ ਰੁਤਬਾ ਪਾ ਲੈਣਾ, ਓਏ ਰੱਖ ਕੇ ਨਾਲ ਕਿਤਾਬਾਂ ਨੂੰ ਮੈਂ ਪੂਰਾ ਕਰਨਾ ਖਾਬਾਂ ਨੂੰ, ਗਿਆਨ ਦੇ ਮੋਤੀ ਚੁਣ ਚੁਣ ਕੇ, ਗਿਆਨ ਦੇ ਮੋਤੀ ਚੁਣ ਚੁਣ ਕੇ ਮਾਲਾ ਵਿੱਚ ਪਰੋ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮਿਹਨਤ ਦਾ ਪੱਲਾ ਫੜ ਕੇ ਮੈਂ ਉੱਚਾ ਰੁਤਬਾ ਪਾ ਲੈਣਾ, ਮੈਂ ਉੱਚਾ ਰੁਤਬਾ ਪਾ ਲੈਣਾ। ਹਰ ਸਾਲ ਨਵੀਆਂ ਪੁੰਗਰ ਦੀਆਂ ਕਲਮਾਂ ਨੂੰ ਉਤਸ਼ਾਹਿਤ ਕਰਨ ਲਈ ਹੱਥ ਲਿਖਤ ਮੈਗਜ਼ੀਨ ਧਰਤੀ ਦੇ ਤਾਰੇ ਰਿਲੀਜ਼ ਕੀਤਾ ਜਾਂਦਾ ਹੈ। ਅੱਖਰ ਲਿਖ ਲਿਖ ਸ਼ਬਦ ਬਣਾਏ, ਸ਼ਬਦ ਲਿਖ ਲਿਖ ਵਾਕ, ਵਾਕਾਂ ਦੇ ਨਾਲ ਬਣੀਆਂ ਲਿਖਤਾਂ, ਲਿਖਤਾਂ ਨਾਲ ਕਿਤਾਬ, ਲਿਖਤਾਂ ਨਾਲ ਕਿਤਾਬ। ਸਰਕਾਰੀ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਮੁਕੰਦਪੁਰ, ਜਿਹੜਾ ਕਿਸੇ ਵੇਲੇ ਪਬਲਿਕ ਹਾਈ ਸਕੂਲ ਮੁਕੰਦਪੁਰ ਹੁੰਦਾ ਸੀ, ਦਾ ਮੈਂ 1970 ਤੋਂ ਲੈ ਕੇ 1972 ਤੱਕ ਵਿਦਿਆਰਥੀ ਰਿਹਾ ਹਾਂ। ਇਹ ਮੇਰੇ ਲਈ ਬਹੁਤ ਫਖਰ ਵਾਲੀ ਗੱਲ ਸੀ ਔਰ ਹੁਣ ਵੀ ਹੈ, ਕਿਉਂਕਿ ਇਸ ਸਕੂਲ ਦੀਆਂ ਬਹੁਤ ਹੀ ਸ਼ਾਨਦਾਰ ਰਵਾਇਤਾਂ ਅਤੇ ਪਰੰਪਰਾਵਾਂ ਹਨ ਜਿਹੜੀਆਂ ਕਿ ਹੁਣ ਵੀ ਨਿਭਾਈਆਂ ਜਾ ਰਹੀਆਂ ਨੇ। ਸ਼੍ਰੀ ਅਮਰਜੀਤ ਖਟਕੜ ਜੀ ਅਤੇ ਉਹਨਾਂ ਦਾ ਜਿਹੜਾ ਮਿਹਨਤੀ ਸਟਾਫ ਹੈ ਉਹ ਇਸ ਅਦਾਰੇ ਦੇ ਬਹੁ ਪੱਖੀ ਵਿਕਾਸ ਵੱਲ ਪੂਰਾ ਜ਼ੋਰ ਦਿੰਦਾ ਹੈ, ਮਿਹਨਤ ਕਰਦਾ ਹੈ।
ਮੈਨੂੰ ਯਾਦ ਹੈ ਜਦੋਂ ਮੈਂ ਪੜ੍ਹਦਾ ਸਾਂ ਉਦੋਂ ਸ਼੍ਰੀ ਵੀਰ ਵਿਕਰਮ ਜੀ, ਸਰਦਾਰ ਬਲਵੰਤ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਸੰਤੋਖ ਸਿੰਘ, ਸਰਦਾਰ ਬਲਵੀਰ ਸਿੰਘ PTI ਇਹ ਸਾਡੇ ਅਧਿਆਪਕ ਹੁੰਦੇ ਸਨ। ਬੜੇ ਹੀ ਮਿਹਨਤੀ। ਦਰਅਸਲ ਅਧਿਆਪਕ ਬਣਨਾ ਹੋਰ ਚੀਜ਼ ਹੈ, ਲੇਕਿਨ ਬਤੌਰ ਅਧਿਆਪਕ ਬੱਚਿਆਂ ਦੇ ਵਿੱਚ ਸਿੱਖਿਆ ਦਾ ਸੰਚਾਰ ਕਰਨਾ ਉਹ ਹੋਰ ਗੱਲ ਹੈ। ਇਹਦੇ ਵਾਸਤੇ ਬਹੁਤ ਹੀ ਕਲਾਤਮਕ ਸੂਝ ਚਾਹੀਦੀ ਹੈ ਅਤੇ ਮੈਨੂੰ ਅਤਿਅੰਤ ਪ੍ਰਸੰਨਤਾ ਹੈ ਕਿ ਉਹ ਜਿਹੜੇ ਮੇਰੇ ਅਧਿਆਪਕ ਆ, ਜਿਹਨਾਂ ਅੱਗੇ ਮੈਂ ਅੱਜ ਵੀ ਸਿਰ ਨਿਭਾਉਂਦਾ, ਉਹ ਕਲਾਕਾਰ ਲੋਕ ਸਨ ਅਤੇ ਬਹੁਤ ਹੀ ਮੈਨੂੰ ਅਪਾਰ ਖੁਸ਼ੀ ਪ੍ਰਾਪਤ ਹੁੰਦੀ ਹੈ ਜਦੋਂ ਮੈਂ ਕਦੇ ਇਸ ਸਕੂਲ ਨੂੰ, ਇਸ ਅਦਾਰੇ ਨੂੰ ਯਾਦ ਕਰਦਾ ਹਾਂ। ਇੱਕ ਹੋਰ ਮਹੱਤਵਪੂਰਨ ਗੱਲ ਇਹ ਕਿ ਜੇ ਮੈਂ ਅੱਜ ਕੁਝ ਬਤੌਰ ਸ਼ਾਇਰ ਸਥਾਪਿਤ ਹੋ ਸਕਿਆ ਹਾਂ, ਇਹਦੇ ਵਿੱਚ ਇਸ ਅਦਾਰੇ ਦਾ ਬਹੁਤ ਵੱਡਾ ਯੋਗਦਾਨ ਆ। ਕਿਉਂਕਿ ਇੱਕ ਤਾਂ ਇੱਥੇ ਪੜ੍ਹਦਿਆਂ ਹੋਇਆਂ ਮੇਰੇ ਅਧਿਆਪਕ ਸਾਹਿਬਾਨ ਨੇ ਮੈਨੂੰ ਬਹੁਤ ਹੀ ਉਤਸ਼ਾਹਿਤ ਕੀਤਾ, ਦੂਸਰਾ ਇਸ ਅਦਾਰੇ ਵਿੱਚ ਪੜ੍ਹਦਿਆਂ ਹੋਇਆਂ ਮੈਂ ਅਖਬਾਰਾਂ ਅਤੇ ਰਸਾਲਿਆਂ ਵਿੱਚ ਛਪਣਾ ਸ਼ੁਰੂ ਹੋ ਗਿਆ ਸੀ। ਸੋ ਮੇਰੀ ਇਹ ਦਿਲੀ ਇੱਛਾ ਹੈ ਕਿ ਜਿਹੜਾ ਇਹ ਅਦਾਰਾ ਹੈ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਖੁਸ਼ਹਾਲ ਰਹੇ। ਜਿਹੜਾ ਇਹਦਾ ਨਾਮ ਪਹਿਲਾਂ ਹੀ ਬਹੁਤ ਵੱਡਾ ਹੈ ਉਹ ਹੋਰ ਵੱਡਾ ਹੋਵੇ। ਮੇਰਾ ਸੀਨਾ ਗਦ ਗਦ ਹੋ ਗਿਆ ਜਦੋਂ ਮੇਰਾ ਵਿਦਿਆਰਥੀ ਪਰਮਾਨੰਦ ਭਾਵਾ ਐਟੋਮਿਕ ਰਿਸਰਚ ਸੈਂਟਰ ਟਰੋਂਬੇ ਬੋਂਬੇ ਮਹਾਰਾਸ਼ਟਰ ਵਿੱਚ ਸਿਲੈਕਟ ਹੋਇਆ। ਇਸ ਸਕੂਲ ਦਾ ਇੱਕ ਹੋਰ ਸਟੂਡੈਂਟ ਜਿਹਦਾ ਮੈਂ ਜ਼ਿਕਰ ਕਰਨਾ ਚਾਹੂੰਗਾ, ਬਲਜੀਤ ਸਿੰਘ ਬੱਲਾ ਦੇ ਨਾਂ 'ਤੇ ਮਸ਼ਹੂਰ ਸੀਗਾ, ਬਲਜੀਤ ਸਿੰਘ ਬੱਲਾ, ਔਰ ਉਹ ਵੀ ਇਸੇ ਸਕੂਲ ਦਾ ਸਟੂਡੈਂਟ ਸੀਗਾ। ਉਹ ਬਾਅਦ 'ਚ ਕੈਨੇਡਾ 'ਚ ਇੱਕ ਸਟੇਟ ਦਾ ਸਪੋਰਟਸ ਮਿਨਿਸਟਰ ਬਣਿਆ ਸੀਗਾ ਔਰ ਉੱਥੇ ਇਲੈਕਸ਼ਨ ਜਿੱਤਿਆ ਸੀਗਾ ਸਟੇਟ ਅਸੈਂਬਲੀ ਦਾ, ਔਰ ਜਿਸ ਵੇਲੇ ਉਹ ਜਿੱਤਿਆ ਸੀਗਾ ਫਿਰ ਉਹਨੇ ਇੱਥੇ ਕੰਟੈਕਟ ਵੀ ਲੋਕਾਂ ਨਾਲ ਕੀਤਾ ਔਰ ਦੱਸਿਆ, ਪਿਆਰੇ ਬੱਚਿਓ ਤੁਸੀਂ ਆਪਣੇ ਮਾਂ ਬਾਪ ਦੇ ਸੁਪਨੇ ਹੋ, ਇਹ ਸੁਪਨੇ ਤੁਸੀਂ ਹੀ ਪੂਰੇ ਕਰਨੇ ਹਨ। ਮੇਰੇ ਵਿਹੜੇ ਵਿੱਚ ਗਿਆਨ ਦਾ ਸਮੁੰਦਰ ਵਗਦਾ ਹੈ, ਇਸ ਵਿੱਚੋਂ ਮੋਤੀ ਮਿਹਨਤ ਨਾਲ ਹੀ ਪ੍ਰਾਪਤ ਕੀਤੇ ਜਾ ਸਕਦੇ ਹਨ। ਖੁਸ਼ ਰਹੋ, ਆਬਾਦ ਰਹੋ, ਸੁਪਨਿਆਂ ਨੂੰ ਪਰਵਾਜ਼ ਦਿਓ। ਮਿੱਟੀ ਹੈ ਤੋ ਪਲ ਭਰ ਮੇਂ ਬਿਖਰ ਜਾਏਂਗੇ ਹਮ ਲੋਕ, ਖੁਸ਼ਬੂ ਹੈ ਤੋ ਹਰ ਦੌਰ ਕੋ ਮਹਿਕਾਏਂਗੇ ਹਮ ਲੋਕ, ਹਮ ਰੂਹ ਏ ਸਫ਼ਰ ਹੈ ਹਮੇ ਨਾਮੋ ਸੇ ਨਾ ਪਹਿਚਾਨ, ਕਲ ਔਰ ਕਿਸੀ ਨਾਮ ਸੇ ਆ ਜਾਏਂਗੇ ਹਮ ਲੋਕ, ਕਲ ਔਰ ਕਿਸੀ ਨਾਮ ਸੇ ਆ ਜਾਏਂਗੇ ਹਮ ਲੋਕ।